ਅਸੀਂ ਪ੍ਰਿੰਸੀਪਲ ਮੈਮ ਕੋਲ ਗਏ ਸੀ, ਪ੍ਰਿੰਸੀਪਲ ਮੈਮ ਤੋਂ ਜਸਟ ਇੰਨਾ ਪੁੱਛ ਰਹੇ ਸੀ ਕਿ ਡੀਕੇ ਸਰ ਗਲਤ ਕਰ ਰਹੇ ਨੇ ਤਾਂ ਸਹੀ ਕਿਵੇਂ ਹੋਣਾ ਚਾਹੀਦਾ, ਅਗਰ ਡਿਮਾਂਡ ਕਹਿ ਰਹੇ ਨੇ ਡਿਮਾਂਡ ਪੂਰੀਆਂ ਕਰ ਦੋ, ਆਪਦੇ ਪੱਲੇ ਪੈਸੇ ਲਾ ਕੇ ਸਾਰਾ ਕੁਛ ਕਰਤਾ ਤਾਂ ਡੀਪੀ ਸਰ ਗਲਤ ਹੋ ਗਏ। ਡੀਪੀ ਸਰ ਕਿਉਂ ਗਲਤ ਨੇ? ਕਿਉਂਕਿ ਡੀਪੀ ਸਰ ਸੱਚ ਬੋਲ ਰਿਹਾ, ਇਹਨਾਂ ਨੂੰ ਜੋ ਸੱਚ ਬੋਲਦਾ ਇਹਨਾਂ ਨੂੰ ਚੁੱਭਦਾ ਹੈਗਾ, ਤੇ ਅਸੀਂ ਡੀਪੀ ਸਰ ਦੇ ਨਾਲ ਹੈ। ਜੇ ਡੀਪੀ ਸਰ ਨੂੰ ਕੱਢਣਗੇ ਤਾਂ ਇੱਥੇ ਇੱਕ ਵੀ ਬੱਚਾ ਨਹੀਂ ਰਹੂਗਾ, ਅਸੀਂ ਨਾਲ ਜਾਵਾਂਗੇ। ਹੋਰ ਕੀ ਕੀ ਬੋਲਦੇ ਮੈਡਮ ਤੁਸੀਂ? ਸਾਨੂੰ ਇੰਗਲਿਸ਼ ਵਾਲੇ ਟੀਚਰ ਕੱਲ ਕਹਿ ਰਹੇ ਆ ਕਿ ਤੁਸੀਂ ਕਿਧਰ, ਅਸੀਂ ਮੈਮ ਕਹਿੰਦੇ ਤੁਸੀਂ ਉੱਥੇ ਖੇਡਣ ਜਾ ਰਹੇ ਹੋ ਆਪਣਾ ਨਾਮ ਚਮਕਾਉਣ ਲਈ, ਤੇ ਅਸੀਂ ਕਿਹਾ ਹਾਂ, ਅਸੀਂ ਕਿਹਾ ਅਸੀਂ ਨਾਮ ਚਮਕਾਉਣ ਲਈ ਜਾਂਦੇ। ਮੈਮ ਕਹਿੰਦੇ ਉਦੋਂ ਨੀ ਤੁਸੀਂ ਆਪਣਾ ਨਾਮ ਚਮਕਾਉਂਦੇ ਜਦੋਂ ਚਾਰ ਚਾਰ ਰਾਤਾਂ ਆਪਣੇ ਯਾਰਾਂ ਦਾ ਬਾਹਰ ਲਾ ਜਾਂਦੇ। ਇਹ ਮਤਲਬ ਤੁਹਾਡਾ ਹੱਕ ਕੀ ਹੈ ਕਿ ਤੁਸੀਂ ਸਾਰੇ ਸਟੂਡੈਂਟਸ ਇਹੋ ਜਿਹੀ ਗੱਲਾਂ ਕਰੇ? ਮਤਲਬ ਇਹ ਨੀ ਦੂਜਿਆਂ ਧੀਆਂ ਨੂੰ ਤੁਸੀਂ ਕੁਛ ਵੀ ਬੋਲ ਸਕਦੇ ਹੋ, ਕੋਈ ਹੱਕ ਨੀ ਹੈ ਤੁਹਾਨੂੰ ਏਦਾਂ ਬੋਲਣ ਦਾ। ਸਿਰਫ ਤਾਂ ਕਹਿ ਰਹੇ ਇਹਨਾਂ ਨੇ, ਜਿੰਨਾ ਵੀ ਸਾਨੂੰ ਸਭ ਪਤਾ ਅਸੀਂ ਬੱਚੇ ਨੀ ਗਏ, ਜੋ ਵੀ ਡੀਪੀ ਸਰ ਨੂੰ ਕਹਿ ਰਿਹਾ ਉਹ ਵੀ ਸਾਨੂੰ ਪਤਾ ਕਿੰਨਾ ਸੱਚ ਹੈ ਤੇ ਉਹ ਕਿੰਨਾ ਝੂਠਾ। ਸਿਰਫ ਉਹ ਗੱਲਾਂ ਕਰਕੇ ਸਾਨੂੰ ਵੀ ਵਿੱਚ ਇਨਵੋਲਵ ਕਰਿਆ, ਅਸੀਂ ਨਾਲ ਆ, ਠੀਕ ਹੈ? ਅਗਰ ਡੀਪੀ ਸਰ ਦੇ ਕੋਈ ਵੀ ਝੂਠਾ ਇਲਜ਼ਾਮ ਲਾਉਣਗੇ ਨਾ ਤਾਂ ਅਸੀਂ ਨਾਲ ਖੜੇ ਆ, ਜਦਕਿ ਏਦਾਂ ਦੀ ਕੋਈ ਗੱਲ ਨੀ ਹੈਗੀ। ਡੀਪੀ ਸਰ ਬਿਲਕੁਲ ਰਾਈਟ ਹੈ, ਅਸੀਂ ਤਾਂ ਹਮੇਸ਼ਾ ਉਹਨਾਂ ਦੇ ਨਾਲ। ਸਿਰਫ ਡੀਪੀ ਸਰ ਨੂੰ ਬਦਨਾਮ ਕਰਨ ਦੇ ਲਈ ਇੱਕ ਲੇਡੀ ਟੀਚਰ ਜਿਹੜੀ ਕੁਆਰੀ ਆ ਉਹਦੀ ਇੱਜ਼ਤ ਨੂੰ ਕਿਉਂ ਉਛਾਲ ਰਹੇ ਨੇ, ਜਦੋਂ ਕਿ ਗੱਲ ਨੀ, ਫਿਰ ਵੀ ਕਿਉਂ ਉਹਦਾ ਨਾਮ ਵਿੱਚ ਆ ਰਿਹਾ ਹੈਗਾ? ਕੋਈ ਇੰਗਲਿਸ਼ ਪੰਜਾਬੀ ਬਾਰੇ ਵੀ ਕੋਈ ਗੱਲ ਹੋਈ ਆ, ਪੰਜਾਬੀ ਬੋਲਣ ਬਾਰੇ ਜਾਂ ਕੁਛ ਵੀ? ਪੰਜਾਬੀ ਬੋਲਣੀ ਉਹਨਾਂ ਨੇ ਕਿਹਾ ਕਿ ਇੱਥੇ ਪੰਜਾਬੀ ਬੋਲਣੀ ਅਲਾਊਡ ਨੀ। ਕਿਉਂ ਨੀ ਅਲਾਊਡ ਹੈਗੀ? ਇੱਥੇ ਪੰਜਾਬ ਫਾਈਨ, ਜੂਨ ਦੀਆਂ ਛੁੱਟੀਆਂ ਚ ਬੱਚੇ ਨੀ ਆਉਂਦੇ, 500 ਰੁਪਿਆ ਫਾਈਨ। ਤੁਸੀਂ ਸਾਡੇ ਮਿਊਜ਼ਿਕ ਵਾਲੇ ਫੰਡ ਖਾਂਦੇ ਹੋ, ਤੁਸੀਂ ਸਾਡਾ ਸਪੋਰਟਸ ਕੋਟਾ ਖਾਂਦੇ ਹੋ, ਉਹ ਖਾ ਕੇ ਤੁਹਾਡਾ ਢਿੱਡ ਭਰਦਾ ਨੀ ਜੋ ਸਾਡੇ ਹੁਣ ਦੀ ਸਾਈਡ ਤੋਂ ਜੂਨ ਦੀਆਂ ਛੁੱਟੀਆਂ ਤੇ ਵੀ ਤੁਸੀਂ ਰੁਪੀਜ਼ ਲੈ ਕੇ ਖਾਈ ਜਾਂਦੇ ਹੋ। ਦੱਸੋ ਸਾਨੂੰ ਕਿੱਥੇ ਜਾਂਦਾ ਇਹਨਾਂ ਕੋਟਾ ਆਉਂਦਾ ਗਾ? ਕਿਸ ਜਵਾਕਾਂ ਦੇ, ਜਵਾਕਾਂ ਦੇ ਅਕਾਊਂਟ ਆਉਂਦੇ ਨੇ? ਰੋਜ਼ ਅਕਾਊਂਟ ਨੰਬਰ ਲੈ ਕੇ ਬਹਿ ਜਾਂਦੇ ਹੋ ਤੁਸੀਂ? ਟੁੱਟੀ ਜੀ ਵਾਲੀਬਾਲ ਆ, ਫੁੱਟਬਾਲ ਆ, ਸਾਰਾ ਦਿਨ ਉਹਦੇ ਨਾਲ ਖੇਡਦੇ ਰਹਿੰਦੇ। ਕਿਉਂ ਸਾਡਾ ਸਾਰਾ ਸਪੋਰਟਸ ਕੋਟਾ ਹੁੰਦਾ, ਅਸੀਂ ਕਿਉਂ ਨਹੀਂ ਇੰਨੇ ਮਾਣ ਨਾਲ? ਅਸੀਂ ਕਹਿੰਦੇ ਅਸੀਂ ਆਦਰਸ਼ ਸਕੂਲ ਚ ਪੜ੍ਹਦੇ ਹਾਂ, ਪਰ ਹੈ ਕੀ? ਅਸੀਂ ਪ੍ਰਿੰਸੀਪਲ ਮੈਮ ਕੋਲ ਗਏ ਸੀ, ਪ੍ਰਿੰਸੀਪਲ ਮੈਮ ਤੋਂ ਜਸਟ ਇੰਨਾ ਪੁੱਛ ਰਹੇ ਸੀ ਕਿ ਡੀਕੇ ਸਰ ਗਲਤ ਕਰ ਰਹੇ ਨੇ ਤਾਂ ਸਹੀ ਕਿਵੇਂ ਹੋਣਾ ਚਾਹੀਦਾ, ਅਗਰ ਡਿਮਾਂਡ ਕਹਿ ਰਹੇ ਨੇ ਡਿਮਾਂਡ ਪੂਰੀਆਂ ਕਰ ਦੋ, ਜੇ ਡੀਪੀ ਸਰ ਗਲਤ ਨੇ ਫਿਰ ਤੁਸੀਂ ਉਹਨਾਂ ਨੂੰ ਕਹੋ ਉਹ ਸਹੀ ਸੀ ਜੇ ਉਹ 4 ਵਜੇ ਤੱਕ ਉੱਥੇ ਖੜੇ ਨੇ, ਜੇ ਉਹਨਾਂ ਨੇ ਆਪਦੇ ਪੱਲੇ ਪੈਸੇ ਲਾ ਕੇ ਸਾਰਾ ਕੁਛ ਕਰਤਾ ਤਾਂ ਡੀਪੀ ਸਰ ਗਲਤ ਹੋ ਗਏ। ਡੀਪੀ ਸਰ ਕਿਉਂ ਗਲਤ ਨੇ? ਕਿਉਂਕਿ ਡੀਪੀ ਸਰ ਸੱਚ ਬੋਲ ਰਿਹਾ, ਇਹਨਾਂ ਨੂੰ ਜੋ ਸੱਚ ਬੋਲਦਾ ਇਹਨਾਂ ਨੂੰ ਚੁੱਭਦਾ ਹੈਗਾ, ਤੇ ਅਸੀਂ ਡੀਪੀ ਸਰ ਦੇ ਨਾਲ ਹੈ। ਜੇ ਡੀਪੀ ਸਰ ਨੂੰ ਕੱਢਣਗੇ ਤਾਂ ਇੱਥੇ ਇੱਕ ਵੀ ਬੱਚਾ ਨੀ ਰਹੂਗਾ, ਅਸੀਂ ਨਾਲ ਜਾਵਾਂਗੇ। ਹੋਰ ਕੀ ਕੀ ਬੋਲਦੇ ਮੈਡਮ ਤੁਸੀਂ? ਸਾਨੂੰ ਇੰਗਲਿਸ਼ ਵਾਲੇ ਟੀਚਰ ਕੱਲ ਕਹਿ ਰਹੇ ਆ ਕਿ ਤੁਸੀਂ ਕਿਧਰ, ਅਸੀਂ ਮੈਮ ਕਹਿੰਦੇ ਤੁਸੀਂ ਉੱਥੇ ਖੇਡਣ ਜਾ ਰਹੇ ਹੋ ਆਪਣਾ ਨਾਮ ਚਮਕਾਉਣ ਲਈ, ਤੇ ਅਸੀਂ ਕਿਹਾ ਹਾਂ, ਅਸੀਂ ਕਿਹਾ ਅਸੀਂ ਨਾਮ ਚਮਕਾਉਣ ਲਈ ਜਾਂਦੇ। ਮੈਮ ਕਹਿੰਦੇ ਉਦੋਂ ਨੀ ਤੁਸੀਂ ਆਪਣਾ ਨਾਮ ਚਮਕਾਉਂਦੇ ਜਦੋਂ ਚਾਰ ਚਾਰ ਰਾਤਾਂ ਆਪਣੇ ਯਾਰਾਂ ਦਾ ਬਾਹਰ ਲਾ ਜਾਂਦੇ। ਤੁਹਾਡਾ ਹੱਕ ਕੀ ਹੈ ਕਿ ਤੁਸੀਂ ਸਾਰੇ ਸਟੂਡੈਂਟਸ ਇਹੋ ਜਿਹੀਆਂ ਗੱਲਾਂ ਕਰੇ? ਮਤਲਬ ਇਹ ਨੀ ਕਿ ਦੂਜਿਆਂ ਧੀਆਂ ਨੂੰ ਤੁਸੀਂ ਕੁਛ ਵੀ ਬੋਲ ਸਕਦੇ ਹੋ, ਕੋਈ ਹੱਕ ਨੀ ਹੈ ਤੁਹਾਨੂੰ ਏਦਾਂ ਬੋਲਣ ਦਾ। ਸਿਰਫ ਤਾਂ ਕਹਿ ਰਹੇ ਇਹਨਾਂ ਨੇ, ਜਿੰਨਾ ਵੀ ਸਾਨੂੰ ਸਭ ਪਤਾ ਅਸੀਂ ਬੱਚੇ ਨੀ ਗਏ, ਜੋ ਵੀ ਡੀਪੀ ਸਰ ਨੂੰ ਕਹਿ ਰਿਹਾ ਉਹ ਵੀ ਸਾਨੂੰ ਪਤਾ ਕਿੰਨਾ ਸੱਚ ਹੈ ਤੇ ਉਹ ਕਿੰਨਾ ਝੂਠਾ। ਸਿਰਫ ਉਹ ਗੱਲਾਂ ਕਰਕੇ ਸਾਨੂੰ ਵੀ ਵਿੱਚ ਇਨਵੋਲਵ ਕਰਿਆ, ਅਸੀਂ ਨਾਲ ਆ, ਠੀਕ ਹੈ? ਅਗਰ ਡੀਪੀ ਸਰ ਦੇ ਕੋਈ ਵੀ ਝੂਠਾ ਇਲਜ਼ਾਮ ਲਾਉਣਗੇ ਨਾ ਤਾਂ ਅਸੀਂ ਨਾਲ ਖੜੇ ਆ, ਜਦਕਿ ਏਦਾਂ ਦੀ ਕੋਈ ਗੱਲ ਨੀ ਹੈਗੀ। ਡੀਪੀ ਸਰ ਬਿਲਕੁਲ ਰਾਈਟ ਹੈ, ਅਸੀਂ ਤਾਂ ਹਮੇਸ਼ਾ ਉਹਨਾਂ ਦੇ ਨਾਲ। ਸਿਰਫ ਡੀਪੀ ਸਰ ਨੂੰ ਬਦਨਾਮ ਕਰਨ ਦੇ ਲਈ ਇੱਕ ਲੇਡੀ ਟੀਚਰ ਜਿਹੜੀ ਕੁਆਰੀ ਆ ਉਹਦੀ ਇੱਜ਼ਤ ਨੂੰ ਕਿਉਂ ਉਛਾਲ ਰਹੇ ਨੇ, ਜਦੋਂ ਕਿ ਗੱਲ ਨੀ, ਫਿਰ ਵੀ ਕਿਉਂ ਉਹਦਾ ਨਾਮ ਵਿੱਚ ਆ ਰਿਹਾ ਹੈਗਾ?
ਕੋਈ ਇੰਗਲਿਸ਼ ਪੰਜਾਬੀ ਬਾਰੇ ਵੀ ਕੋਈ ਗੱਲ ਹੋਈ ਆ, ਪੰਜਾਬੀ ਬੋਲਣ ਬਾਰੇ ਜਾਂ ਕੁਛ ਵੀ? ਉਹਨਾਂ ਨੇ ਕਿਹਾ ਕਿ ਇੱਥੇ ਪੰਜਾਬੀ ਬੋਲਣੀ ਅਲਾਊਡ ਨੀ, ਕਿਉਂ ਨੀ ਅਲਾਊਡ ਹੈਗੀ? ਇੱਥੇ 50 ਰੁਪਏ ਫਾਈਨ, ਜੂਨ ਦੀਆਂ ਛੁੱਟੀਆਂ ਚ ਬੱਚੇ ਨਹੀਂ ਆਉਂਦੇ, 500 ਰੁਪਏ ਫਾਈਨ, ਤੁਸੀਂ ਸਾਡੇ ਮਿਊਜ਼ਿਕ ਵਾਲੇ ਫੰਡ ਖਾਂਦੇ ਹੋ, ਤੁਸੀਂ ਸਾਡਾ ਸਪੋਰਟਸ ਕੋਟਾ ਖਾਂਦੇ ਹੋ, ਉਹ ਖਾ ਕੇ ਤੁਹਾਡਾ ਢਿੱਡ ਭਰਦਾ ਨੀ, ਜੋ ਸਾਡੇ ਹੁਣ ਵੀ ਸਾਡੇ ਤੋਂ ਜੂਨ ਦੀਆਂ ਛੁੱਟੀਆਂ ਤੇ ਵੀ ਤੁਸੀਂ ਰੁਪੀਜ਼ ਲੈ ਲੈ ਕੇ ਖਾਈ ਜਾਂਦੇ ਹੋ। ਦੱਸੋ ਸਾਨੂੰ ਕਿੱਥੇ ਜਾਂਦਾ ਇਹਨਾਂ ਗੋਟਾ ਆਉਂਦਾ ਗਾ, ਕਿਸ ਜਵਾਕਾਂ ਦੇ 10 ਜਵਾਕਾਂ ਦੇ ਅਕਾਊਂਟ ਆਉਂਦੇ ਨੇ, ਰੋਜ਼ ਅਕਾਊਂਟ ਨੰਬਰ ਲੈ ਕੇ ਬਹਿ ਜਾਂਦੇ ਤੁਸੀਂ। ਟੁੱਟੀ ਜੀ ਵਾਲੀਬਾਲ ਆ, ਫੁੱਟਬਾਲ ਆ, ਸਾਰਾ ਦਿਨ ਉਹਦੇ ਨਾਲ ਖੇਡਦੇ ਰਹਿੰਦੇ, ਕਿਉਂ ਸਾਡਾ ਸਾਰਾ ਸਪੋਰਟਸ ਕੋਟਾ ਹੁੰਦਾ, ਅਸੀਂ ਕਿਉਂ ਨੀ? ਇੰਨੇ ਮਾਣ ਨਾਲ ਅਸੀਂ ਕਹਿੰਦੇ ਅਸੀਂ ਆਦਰਸ਼ ਸਕੂਲ ਚ ਪੜ੍ਹਦੇ ਹਾਂ, ਪਰ ਹੈ ਕੀ?